सत श्री अकाल, तुसी देख रहे हो अजीत वैब टीवी ते मैं हाँ तुहाडे नाल मनजोत सिंह। रात दे 10 वज चुके ने, अजीत दे प्राइम टाइम दा समा हो चुकिया। देश दुनिया दीआं वड्डीआं खबरां दा जिक्र करांगे। पंजाब दे विच लगातार लुट खो गोलियां चलन दीआं खबरां सामने आ रहीआं ने। माझा मालवा दुआबे दा जिक्र करांगे, जद पंजाब पुलिस दी वर्दी पहन लुट खो कीती जावे तां प्राइम टाइम तां बनदा ही है। जद जन्मदिन पार्टी दौरान नशे च धुत पुलिस मुलाजम वालों नौजवान की डंडियां दे नाल शर्रियाम कुटमार की जाए तो प्राइम टाइम तो बनता ही है। पहली खबर का जिक्र करते हैं, दिल्ली पुलिस ने इनकाउंटर तो बाद दो मुलजमान गिरफ्तार किया है और मुलजमान को एक जगाना पिस्तल और एक 9 mm का पिस्तल बरामद किया है। फड़े गए मुलजमान विचों एक नाबालिग है और पुलिस अनुसार नाबालिग मुलजम कपिल सांगवाल उर्फ नंदू इस ग्रोह नाल संबंधित सी और भाजपा आगू सुरेंद्र सोलंकी की हत्या का मुख्य शूटर से, और जबकि दूजे मुलजम का नाम पंकज है। पंकज लॉरेंस बिश्नोई गैंग नाल संबंधित है। पुलिस मुताबक ये दोवें मिलकर दिल्ली में किसी वड्डी वारदात को अंजाम देने वाले सन। क्राइम ब्रांच की NDR की टीम ने बहुत ही बेहतरीन काम किया है। DCP अंकित, ACP उमेश भरतवाल, इंस्पेक्टर रामपाल की टीम ने कल रात में एक मुठभेड़ हुई सफदरजंग एक्सलेव एरिया में डियर पार्क के पास RK खन्ना स्टेडियम, और दो शख्स को गिरफ्तार किया। उनके पास से बहुत ही सोफिस्टिकेटेड वेपन मिले हैं, जिगाना पिस्टल है और एक टॉरस 9 mm पिस्टल और अपनी शहीद है। टीम ने वहाँ ट्रैप लगाया था और टीम के ऊपर गोली चलाई गई। इसमें दो गोली रामपाल इंस्पेक्टर को और एक SI नरेंद्र को बुलेट प्रूफ जैकेट में लगी। इन्होंने सेल्फ डिफेंस में रिटेलिएट करते हुए गोली चलाई उनके ऊपर और उनको काबू किया और गिरफ्तार किया। अब इसमें से एक तो मेजर है, एक माइनर है। माइनर का नाम अभी डिस्क्लोज नहीं कर सकते, हालांकि उसमें 2-3 महीने का डिफरेंस आ रहा है, इसलिए उसकी अभी सर्टिफिकेट वगैरह वेरीफाई करेंगे कि एक्चुअल में माइनर है। लेकिन ये माइनर ज़्यादा खतरनाक है मेजर से, क्योंकि ये जो श्री सुरेंद्र सोलंकी का मर्डर हुआ था अप्रैल के महीने में द्वारका डिस्ट्रिक्ट में बिंदापुर थाने में, जिसमें दिन दहाड़े दो शूटर्स ने आके गोली चलाई थी, जिसमें से योगेश कच्चे मुलाजमान का मरण वर्त 107वें दिन विच प्रवेश कर गया है। उन्होंने कहना है कि जेकर उन्होंने कुछ हो गया तो पंजाब सरकार ते यूनिवर्सिटी जिम्मेवार होगी। प्रदर्शनकारियों ने दसिया है कि वह बीते कई सालों तो बहुत ही घट रेटा से यूनिवर्सिटी के विच काम कर रहे हैं, लेकिन उन्होंने हाले तक पक्का नहीं किया जा रहा। इतने उन्हों की कोई भी मांग नहीं सुनी जा रही है। पक्के होने के इंतजार में उन्होंने कई मुलाजम उम्र की सीमा भी पार कर चुके ने। हाँ जी, हाँ जी, अपना नाम जी? मेरा नाम जय सिंह, मेरा DPL और कॉन्ट्रैक्चुअल व वर्कर एसोसिएशन का मैं प्रेस सेक्रेटरी हाँ। साढ़े धरना चलते हुए अब 107 दिन हो गए हैं। सानू प्रॉब्लम है कि साढ़े 15-16 साल तो साड़ी डी ग्रुप की पोस्टा भरिया नहीं जा रही, जिद डी ग्रुप की पोस्टा नहीं भरिया जा रही। थोड़ी इन्हें 3-4 मीटिंग हो चुकिया ने, लेकिन वह कोई रिजल्ट नहीं मिले। साढ़े 90% पोस्टा खाली ने डी ग्रुप दया। हूँ सानू जो थोड़ी सुनी ली, सानू हूँ मरण भर का रास्ता अपनाना पाया वा, जिद साढ़े काफ़ी बंदे लगभग 15-20 साल काम कर रहे हैं, अद्धे ओवर एज भी हो चुके हैं। जो हूँ ओवर एज हो चुके हैं, ना अथॉरिटी उन्हें देखेगी ना असी किसी पंजाब सरकार देखेंगे। इस करके सानू ये कि साढ़े जिन्हें भी साढ़े मुलाजम पहले जोड़े बनते मुलाजम ने जोड़े ओवर एज के नेड़े है या विचकारते ने, उन्होंने पहले रेगूलर किया जाए। जिहड़े बचदे ने उन्हां दी सैलरी वधाई जावे, 18,000 घट तो घट कीती जावे। तुहाडे नाल कोई मुलाकात कीती जावे किसी अफसर ने जां किसी ने? हाँ, 2-3 मीटिंगां हो गईआं DRD और DNPG रजिस्ट्रार, इहनां नाल इक 2-3 मीटिंगां हो चुकियां ने, कोई रिजल्ट नहीं निकलिया। ते हुण तुहाडा की अगला कदम? हाँ, हुण असीं मरण वर्त ते बैठे ने, साडे प्रधान जी ते साडे कैशियर साहब जगमिंदर जी ते कैशियर जसवीर जी। हुण जां
ਇਹ ਧਰਨਾ ਉਦੋਂ ਚੱਲਦਾ ਰਹੂਗਾ ਜਦ ਤੱਕ ਸਾਨੂੰ ਕੋਈ ਰਿਜ਼ਲਟ ਨਹੀਂ ਮਿਲਦਾ ਜੀ। ਕੋਈ ਐਮ ਐਲ ਏ ਵਗੈਰਾ ਕੋਈ ਆ ਕੇ ਮਿਲਿਆ ਤੁਹਾਨੂੰ? ਐਮ ਐਲ ਏ ਹੁਣੀ ਤਾਂ ਸਾਨੂੰ ਸਿਰਫ ਮੈਡਮ ਰਾਸ਼ ਅਗਰਵਾਲ ਜੀ ਆਏ ਸੀ ਕੱਲ੍ਹ, ਯੁਵਾ ਲੇਡੀਜ਼ ਪ੍ਰਧਾਨ। ਉਹਨਾਂ ਨੇ ਸਾਨੂੰ ਥੋੜ੍ਹਾ ਆਸ਼ਵਾਸਨ ਦਿੱਤਾ ਕਿ ਤੁਹਾਡਾ ਕੰਮ ਕਰਾਵਾਂਗੇ, ਕਿ ਹਾਂ ਵੀ ਤੁਹਾਡੀ ਜਿਹੜੀ ਮੰਗਾਂ ਵਾ ਜਾਇਜ਼ ਨੇ ਔਰ ਉਹਨਾਂ ਨੂੰ ਅਪਰ ਲੈਵਲ ਤੱਕ ਜਾਵਾਂ ਲੈ ਕੇ ਜਾਵਾਂਗੇ। ਇਹ ਤਾਂ ਇੱਥੇ ਲੱਗੇਗਾ ਜਾਂ ਬਾਹਰ ਮੇਨ ਤੇ ਵੀ ਜਾ? ਨਹੀਂ, ਅੱਜ ਫਿਲਹਾਲ ਇਹ ਇੱਥੇ ਲੱਗੂਗਾ ਜੀ। ਹਾਂਜੀ, ਜਦੋਂ ਅੱਗੇ ਲੱਗਣਾ ਹੋਊਗਾ ਫਿਰ ਉਹਦੇ ਲਈ ਤੁਹਾਨੂੰ ਇੰਟੀਮੇਸ਼ਨ ਦਿੱਤੀ ਜਾਊਗੀ। ਹਾਂਜੀ, ਅੰਮ੍ਰਿਤਸਰ 'ਚ ਪੁਰਾਣੀ ਰੰਜਿਸ਼ ਅਤੇ ਜ਼ਮੀਨ ਦੇ ਲੈਣ ਦੇਣ ਨੂੰ ਲੈ ਕੇ ਗੋਲੀਆਂ ਚੱਲੀਆਂ ਨੇ। ਅੰਮ੍ਰਿਤਸਰ ਵਿੱਚ ਬੀਤੇ 2 ਦਿਨਾਂ ਤੋਂ ਲਗਾਤਾਰ ਹੀ ਗੋਲੀ ਚੱਲਣ ਦੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ ਨੇ। ਉੱਥੇ ਹੀ ਅੱਜ ਅੰਮ੍ਰਿਤਸਰ ਦੇ ਸ਼ਹਿਟਾ ਦੇ ਨਜ਼ਦੀਕ OCM ਮਿੱਲ ਸਾਹਮਣੇ ਪੁਰਾਣੀ ਰੰਜਿਸ਼ ਅਤੇ ਜਾਇਦਾਦ ਦੇ ਲੈਣ ਦੇਣ ਨੂੰ ਲੈ ਕੇ ਗੋਲੀਆਂ ਚੱਲਣ ਦੀ ਸੂਚਨਾ ਪ੍ਰਾਪਤ ਹੋਈ ਹੈ। ਪਰਿਵਾਰ ਦੀ ਮੰਨੀ ਜਾਵੇ ਤਾਂ ਉਸਦੇ ਚਾਚੇ ਸਹੁਰੇ ਦੇ ਪੁੱਤਰ ਵੱਲੋਂ ਉਹਨਾਂ ਉੱਤੇ ਗੋਲੀਆਂ ਚਲਾਈਆਂ ਗਈਆਂ ਨੇ। ਉੱਥੇ ਹੀ ਪਰਿਵਾਰ ਦਾ ਕਹਿਣਾ ਹੈ ਕਿ ਇਹ ਸਾਡੀ ਲੜਾਈ ਪੁਰਾਣੀ ਰੰਜਿਸ਼ ਦੇ ਚੱਲਦਿਆਂ ਹੋਈ ਹੈ ਔਰ ਪ੍ਰੋਪਰਟੀ ਦੇ ਲੈਣ ਦੇਣ ਨੂੰ ਲੈ ਕੇ ਹੋਈ ਹੈ। ਉਹਨਾਂ ਨੇ ਪੁਲਿਸ ਅਤੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਦੋਸ਼ੀਆਂ ਦੇ ਖਿਲਾਫ਼ ਸਖ਼ਤ ਤੋਂ ਸਖ਼ਤ ਕਾਰਵਾਈ ਕੀਤੀ ਜਾਵੇ। ਉੱਥੇ ਦੂਸਰੇ ਪਾਸੇ ਪੁਲਿਸ ਮੌਕੇ 'ਤੇ ਪਹੁੰਚੀ ਗਿਆ ਅਤੇ ਜ਼ਖਮੀਆਂ ਨੂੰ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ ਹੈ ਅਤੇ ਉਹਨਾਂ ਦਾ ਇਲਾਜ ਵੀ ਸ਼ੁਰੂ ਕਰਵਾ ਦਿੱਤਾ ਗਿਆ ਹੈ। ਸਾਨੂੰ 112 ਨੰਬਰ 'ਤੇ ਕਾਲ ਆਈ EVER ਵਹੀਕਲ 'ਤੇ, ਸਾਡੀ ਟੀਮ ਹੈ ਉੱਥੇ, ਅਸੀਂ ਡਿਊਟੀ 'ਤੇ ਪ੍ਰੈਜੈਂਟ ਸੀ। ਸਾਨੂੰ ਕਾਲ ਆਈ ਵੀ ਇੱਥੇ ਗੋਲੀ ਚੱਲੀ, ਅਸੀਂ 5 ਮਿੰਟ 'ਚ ਉੱਥੇ ਪਹੁੰਚ ਗਏ। ਇਹ ਵਾਕਿਆ ਹੋਇਆ OCM ਮਿੱਲ ਦੇ ਸਾਹਮਣੇ ਸੰਧੂ ਡੇਰੀ ਆ, ਛਾਟਾ ਰੋਡ 'ਤੇ। ਕੀ ਮਾਮਲਾ, ਕੀ ਕੋਈ ਜਾਣਕਾਰੀ ਮਿਲੀ ਉੱਥੇ? ਨਹੀਂ, ਮਾਮਲਾ ਨਹੀਂ। ਅਸੀਂ ਤੁਰੰਤ ਇਹਨਾਂ ਨੂੰ ਪਹਿਲਾਂ ਆਪਣੀ ਗੱਡੀ 'ਚ ਬਿਠਾ ਕੇ ਸਿਵਲ ਹੋਸਪਿਟਲ ਲੈ ਜਾਂਦਾ। SHO ਸਾਹਿਬ ਵੀ ਉੱਥੇ ਮੌਕੇ 'ਤੇ ਆ ਗਏ ਸੀ, ਉਹ ਅਗਲੇਰੀ ਕਾਰਵਾਈ ਉਹ ਕਰ ਰਹੇ ਨੇ। ਪੰਜਾਬ ਵਿੱਚ ਕੋਈ ਹਫ਼ਤਾ ਅਜਿਹਾ ਨਹੀਂ ਬੀਤਿਆ ਹੋਵੇਗਾ ਕਿ ਗੋਲੀਆਂ ਚੱਲਣ ਦੀ ਵਾਰਦਾਤ ਸਾਹਮਣੇ ਨਾ ਆਈ ਹੋਵੇ ਅਤੇ ਅੰਮ੍ਰਿਤਸਰ ਦੇ ਵਿੱਚ ਲੋਅ ਐਂਡ ਆਰਡਰ ਰੱਬ ਦੇ ਸਾਰੇ ਅਤੇ ਜਗ੍ਹਾ ਜਗ੍ਹਾ 'ਤੇ ਗੋਲੀਆਂ ਅਤੇ ਲੁੱਟ ਖੋਹ ਦੀਆਂ ਵਾਰਦਾਤਾਂ ਦੀ ਸੂਚਨਾ ਪ੍ਰਾਪਤ ਹੁੰਦੀ ਰਹਿੰਦੀ ਹੈ। ਉੱਥੇ ਹੀ ਅੱਜ ਇੱਕ ਵਾਰ ਫਿਰ ਤੋਂ ਅੰਮ੍ਰਿਤਸਰ ਦੇ ਲੋਹਾਰਕਾ ਰੋਡ 'ਤੇ ਇੱਕ ਨੌਜਵਾਨ ਜੋ ਕਿ ਸਲੂਨ ਦਾ ਕੰਮ ਕਰਦਾ ਸੀ, ਉਸ 'ਤੇ ਪੁਰਾਣੀ ਰੰਜਿਸ਼ ਦੇ ਚੱਲਦਿਆਂ ਗੋਲੀਆਂ ਚੱਲੀਆਂ ਨੇ, ਜਿਸ ਤੋਂ ਬਾਅਦ ਪੁਲਿਸ ਮੌਕੇ 'ਤੇ ਪਹੁੰਚੀ ਅਤੇ ਉਹਨਾਂ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਔਰ ਨਾਲ ਲੱਗਦੇ CCTV ਕੈਮਰੇ ਵੀ ਖੰਗਾਲੇ ਜਾ ਰਹੇ ਨੇ। ਹਾਂਜੀ, ਸਾਨੂੰ ਕੰਟਰੋਲ ਰੂਮ ਤੋਂ ਇਨਫੋਰਮੇਸ਼ਨ ਆਈ ਸੀ ਅਤੇ ਸਾਡੇ ਤਫਤੀਸ਼ੀ ਅਫਸਰ ਅਤੇ ਮੈਂ ਮੌਕੇ 'ਤੇ ਪਹੁੰਚਿਆ ਸੀ। ਉੱਥੇ ਜਾ ਕੇ ਅਸੀਂ ਦੇਖਿਆ ਵੀ ਅਸੀਂ ਸੁਖਦੀਪ ਸਿੰਘ ਸੁੱਖੇ 'ਤੇ ਗੋਲੀਆਂ ਚਲਾਈਆਂ ਗਈਆਂ ਨੇ, 2 ਗੋਲੀਆਂ ਚਲਾਈਆਂ ਅਤੇ ਉਹ ਅਸੀਂ ਬੰਦੇ ਵੈਰੀਫਾਈ ਕਰ ਰਹੇ ਹਾਂ, ਅੱਗੇ ਤਫਤੀਸ਼ ਜਾ ਰਹੀ ਹੈ ਜੀ। ਜਿਹਦੇ 'ਤੇ ਗੋਲੀਆਂ ਚਲਾਈਆਂ ਗਈਆਂ, ਕੰਮ ਕਾਹਦਾ ਕਰਦਾ? ਉਹ ਸਲੂਨ ਦਾ ਕੰਮ ਕਰਦਾ ਜੀ, ਸੁਖਦੀਪ ਸੁੱਖਾ। ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਵੀ ਗਈ? ਉਹ ਵੈਰੀਫਾਈ ਕਰ ਰਹੇ ਹਾਂ ਜੀ ਅਸੀਂ। ਅਤੇ ਉਹ ਬਿਆਨ ਦੇ ਉੱਤੇ ਕੋਈ ਪਰਚਾ ਦਰਜ ਹੋਏ? ਹਾਂਜੀ, ਉਹ ਬਿਆਨ ਦੇ ਰਹੇ ਨੇ ਅਤੇ ਅਸੀਂ ਪਰਚਾ ਦਰਜ ਕਰਕੇ ਅਤੇ ਅਗਲੀ ਕਾਰਵਾਈ ਕਰਾਂਗੇ ਜੀ। ਸਰ, ਮੌਕੇ 'ਤੇ ਕੋਈ CCTV ਵਗੈਰਾ ਸਾਹਮਣੇ ਆਈ? ਉਹ ਅਸੀਂ, ਸਾਡਾ ਇਨਵੈਸਟੀਗੇਸ਼ਨ ਦਾ ਮੈਟਰ ਆ ਜੀ, ਉਹ ਸਾਰਾ ਅਸੀਂ ਵੈਰੀਫਾਈ ਕਰਕੇ ਫਿਰ ਅੱਗੇ ਇਨਵੈਸਟੀਗੇਟ ਕਰਾਂਗੇ ਜੀ। ਸਰ, ਪਤਾ ਚੱਲਿਆ ਕਿੰਨੀਆਂ ਗੋਲੀਆਂ ਚੱਲੀਆਂ? ਜਿਹੜੇ ਗੋਲੇ ਚੱਲੇ ਸਰ, ਉਹ ਫੜੀਆਂ ਗਈਆਂ ਗੋਲੀਆਂ ਬਰਾਮਦ ਕੀਤੀਆਂ? ਨਹੀਂ, ਉਹ ਸਾਡਾ ਇਨਵੈਸਟੀਗੇਸ਼ਨ ਦਾ ਮੈਟਰ, ਅਸੀਂ ਤੁਹਾਨੂੰ ਦੱਸ ਨਹੀਂ ਸਕਦੇ। ਫਾਜ਼ਿਲਕਾ ਦੇ ਪਿੰਡ ਕੋਇਲ ਖੇੜਾ ਅੰਦਰ ਪੈਟਰੋਲ ਪੰਪ 'ਤੇ ਜਨਮ ਦਿਨ ਦੀ ਪਾਰਟੀ ਨੂੰ ਲੈ ਕੇ ਵਿਵਾਦ ਖੜਾ ਹੋ ਗਿਆ। ਇਸ ਦੌਰਾਨ ਪੁਲਿਸ ਮੁਲਾਜ਼ਮ ਉੱਥੇ ਆ ਗਿਆ, ਜਿਸ ਦੀ ਨੌਜਵਾਨਾਂ ਦੇ ਨਾਲ ਤੂਤੂ ਮੈਂ ਹੋ ਗਈ ਅਤੇ ਪੁਲਿਸ ਮੁਲਾਜ਼ਮ ਨੇ ਇੱਕ ਨੌਜਵਾਨ ਦੀ ਡੰਡਿਆਂ ਦੇ ਨਾਲ ਸ਼ਰੇਆਮ ਕੁੱਟਮਾਰ ਕੀਤੀ ਹੈ, ਜਿਸ ਦੀ CCTV ਫੁਟੇਜ ਵੀ ਸਾਹਮਣੇ ਆਈ ਹੈ। ਪੁਲਿਸ ਵੱਲੋਂ ਨੌਜਵਾਨ ਦੀ ਕੁੱਟਮਾਰ ਇੰਨੀ ਕੀਤੀ ਗਈ ਕਿ ਨੌਜਵਾਨ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਹੋਣਾ ਪਿਆ। ਪੀੜਤ ਸੁਰਿੰਦਰਪਾਲ ਨੇ ਦੋਸ਼ ਲਗਾਇਆ ਕਿ ਉਸਦੀ ਸ਼ਰਾਬ ਦੇ ਨਸ਼ੇ ਦੇ ਵਿੱਚ ਕੁੱਟਮਾਰ ਕੀਤੀ ਗਈ ਹੈ, ਪਹਿਲਾਂ ਪੈਟਰੋਲ ਪੰਪ 'ਤੇ ਅਤੇ ਫਿਰ ਥਾਣੇ ਲਿਜਾ ਕੇ ਕੁੱਟਮਾਰ ਕੀਤੀ ਗਈ ਹੈ। ਪੀੜਤ ਦਾ ਕਹਿਣਾ ਹੈ ਕਿ ਉਸਦਾ ਕਸੂਰ ਬਸ ਇਹੀ ਸੀ ਕਿ ਉਸਨੇ ਪੁਲਿਸ ਵਾਲੇ ਦੀ ਵੀਡੀਓ ਆਪਣੇ ਫੋਨ ਦੇ ਵਿੱਚ ਬਣਾ ਲਈ। ਉੱਧਰ ਦੂਜੇ ਪਾਸੇ ਨੌਜਵਾਨ ਦੀ ਕੁੱਟਮਾਰ ਕਰਦੇ ਪੁਲਿਸ ਮੁਲਾਜ਼ਮ ਦੀ ਵੀਡੀਓ ਸਾਹਮਣੇ ਆਉਣ ਤੋਂ ਬਾਅਦ ਪੁਲਿਸ ਅਧਿਕਾਰੀਆਂ ਨੇ ਸਖ਼ਤ ਕਾਰਵਾਈ ਕਰਦਿਆਂ ਉਕਤ ਪੁਲਿਸ ਮੁਲਾਜ਼ਮ ਨੂੰ ਤੁਰੰਤ ਪ੍ਰਭਾਵ ਨਾਲ ਸਸਪੈਂਡ ਕਰ ਦਿੱਤਾ ਅਤੇ ਵਿਭਾਗੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਪੈਟਰੋਲ ਪੰਪ ਦੇ ਵਿੱਚ ਕੋਈ ਵਾਰਦਾ ਹੋਈ ਹੈ, ਝਗੜਾ ਹੋਇਆ ਕੋਈ ਮੁਲਾਜ਼ਮ ਦਾ ਅਤੇ ਕਿਸੇ ਕੋਈ ਪਾਰਟੀ ਵਗੈਰਾ ਕਰ ਰਹੀ ਸੀ, ਉਸ ਰਿਗਾਰਡਿੰਗ ਜਿਹੜਾ ਜੋ ਵੀਡੀਓ ਦੇ ਵਿੱਚ ਆਇਆ ਵੀ ਪੁਲਿਸ ਮੁਲਾਜ਼ਮ ਕਿਸੇ ਨੂੰ ਕੁੱਟ ਰਿਹਾ, ਉਸ ਸੰਬੰਧੀ ਅਸੀਂ ਜਿਹੜਾ ਹੈਗਾ ਪੁਲਿਸ ਮੁਲਾਜ਼ਮ ਨੂੰ ਇਸ ਵੇਲੇ ਸਸਪੈਂਡ ਕਰ ਦਿੱਤਾ। ਡਿਪਾਰਟਮੈਂਟ ਇੰਕੁਆਇਰੀ ਖੋਲ੍ਹੀ ਗਈ ਹੈ, ਇੰਕੁਆਇਰੀ ਦੇ ਵਿੱਚ ਜੋ ਵੀ ਅੱਗੇ ਲੜਾਈ ਝਗੜੇ ਦਾ ਕਾਰਨ ਆਏਗਾ ਜਾਂ ਪੁਲਿਸ ਵੱਲੋਂ ਜੋ ਐਕਸ਼ਨ ਹੋਏਗਾ ਉਹ ਅਸੀਂ ਲੀਗਲ ਤੌਰ 'ਤੇ ਕਾਰਵਾਈ ਕਰਾਂਗੇ। ਪੈਟਰੋਲ ਪੰਪ ਦਾ ਹੈ, ਹਮਾਰਾ ਪੈਟਰੋਲ ਪੰਪ ਹੈਗਾ ਸਿਟੀ ਫਾਜ਼ਿਲਕਾ ਦਾ ਏਰੀਆ ਹੈਗਾ।
ਨਹੀਂ ਅਜੇ ਅੱਜ ਫਿਲਹਾਲ ਤਾਂ ਉਹ ਨਹੀਂ ਆਇਆ ਸਾਡੇ ਕੋਲ ਜੋ ਜੋ ਵੀਡੀਓ ਵੀ ਆਈ ਹੈ ਉਸ ਰਿਕਾਰਡਿੰਗ ਅਸੀਂ ਜਿਹੜਾ ਪ੍ਰੀਤਪਾਲ ਸਿੰਘ ਜਿਹੜਾ ਸਾਡਾ ਮੁਲਾਜ਼ਮ ਹੈ ਅਸੀਂ ਉਹ ਸਸਪੈਂਡ ਕੀਤਾ ਪੀੜਤ ਨੇ ਤਾਂ ਨਿਸ਼ਚਿਤ ਅਜੇ ਉਹਦੇ ਬਿਆਨ ਹੋਏ ਨੇ ਪੀੜਤ ਨੇ ਸਾਨੂੰ ਕੋਈ ਦਿੱਤੇ ਨਹੀਂ ਅਸੀਂ ਆਪਣੀ ਪ੍ਰੀਮਿਲਰੀ ਜਿਹੜੀ ਹੈਗੀ ਹੈ ਵੀਡੀਓ ਵੇਖ ਕੇ ਹੀ ਜੋ ਮੁਲਾਜ਼ਮ ਦਾ ਸਾਨੂੰ ਕਸੂਰ ਦਿਖਿਆ ਤਾਂ ਅਸੀਂ ਉਹਦੇ ਖਿਲਾਫ਼ ਜਿਹੜਾ ਹੈਗਾ ਉਹਨੂੰ ਸਸਪੈਂਡ ਕੀਤਾ ਉਹਦੀ ਡਿਪਾਰਟਮੈਂਟ ਕੁਆਰੀ ਖੋਲੀ ਗਈ ਇਹ ਫਿਰ ਡਿਪਾਰਟਮੈਂਟ ਕਾਲੀ ਡਿਟੇਲ ਚੈੱਕ ਕਰਾਂਗੇ ਉਸ ਤੋਂ ਬਾਅਦ ਕਰਾਂਗੇ ਬੀਤੀ ਰਾਤ ਮੋਗਾ ਦੇ ਗਿੱਲ ਰੋਡ ਤੇ ਦੁਕਾਨ ਬੰਦ ਕਰਕੇ ਘਰ ਜਾ ਰਹੇ ਦੋ ਭਰਾਵਾਂ ਤੋਂ 5 ਲੱਖ ਰੁਪਏ ਦੀ ਨਗਦੀ ਲੁੱਟਣ ਦਾ ਮਾਮਲਾ ਸਾਹਮਣੇ ਆਇਆ ਹੈ। ਭਰਾਵਾਂ ਨੇ ਦੱਸਿਆ ਹੈ ਕਿ ਅਸੀਂ ਦੁਕਾਨ ਬੰਦ ਕਰਕੇ ਆਪਣੀ ਐਕਟਿਵਾ ਤੇ ਘਰ ਜਾ ਰਹੇ ਸੀ ਤਾਂ ਸਾਨੂੰ ਪੁਲਿਸ ਦੀ ਵਰਦੀ ਪਹਿਨੇ 4 ਨੌਜਵਾਨਾਂ ਨੇ ਰੋਕ ਲਿਆ ਅਤੇ ਉਹਨਾਂ ਨੇ ਸਾਨੂੰ ਐਕਟਿਵਾ ਦੇ ਕਾਗਜ਼ ਦਿਖਾਉਣ ਲਈ ਕਿਹਾ ਅਤੇ ਉਹਨਾਂ ਥਾਣੇ ਲਿਜਾਣ ਦਾ ਕਹਿ ਕੇ ਆਪਣੀ ਕਾਰ 'ਚ ਬਿਠਾ ਲਿਆ ਅਤੇ ਨਜ਼ਦੀਕੀ ਹੀ ਉਹਨਾਂ ਲੋਹਾਰਾ ਚੌਂਕ ਤੱਕ ਲੈ ਗਏ ਅਤੇ ਧਮਕੀਆਂ ਦਿੰਦੇ ਹੋਏ ਲੁਟੇਰਿਆਂ ਵੱਲੋਂ 4 ਤੋਂ 5 ਲੱਖ ਦੀ ਨਗਦੀ ਲੈ ਕੇ ਫਰਾਰ ਹੋ ਗਏ। ਉੱਥੇ ਹੀ SSP JL ਚੈਲੀਆਂ ਨੇ ਦੱਸਿਆ ਹੈ ਕਿ ਬੀਤੀ ਰਾਤ ਵਾਪਰੀ ਘਟਨਾ ਉਕਤ CCTV ਹਰ ਪਾਸੇ ਚੈਕਿੰਗ ਕੀਤੀ ਜਾ ਰਹੀ ਹੈ ਅਤੇ ਜਲਦ ਹੀ ਲੁਟੇਰਿਆਂ ਨੂੰ ਕਾਬੂ ਕਰ ਲਿਆ ਜਾਵੇਗਾ। ਇਸਾਂ ਨਸ ਦੀਆਂ ਤਾਜ਼ਾ ਖਬਰਾਂ ਕੱਲ੍ਹ ਨੂੰ ਫਿਰ ਤੋਂ ਹਾਜ਼ਰ ਹੋਵਾਂਗੇ ਠੀਕ 10 ਵਜੇ ਪ੍ਰਾਈਮ ਟਾਈਮ ਦੇ ਨਾਲ।